ਚਾਈਨਾ ਡੋਰ ਤੇ ਪ੍ਰਸ਼ਾਸਨ ਵੱਲੋਂ ਪਾਬੰਦੀ ਲਗਾਏ ਜਾਣ ਦੇ ਬਾਵਜੂਦ ਇਸ ਦੀ ਵਿਕਰੀ ਖੁੱਲ੍ਹੇਆਮ ਹੋ ਰਹੀ ਹੈ ਅਤੇ ਕਈ ਲੋਕ ਇਸ ਨਾਲ ਜ਼ਖਮੀ ਹੋ ਚੁੱਕੇ ਹਨ। ਤਾਜ਼ਾ ਮਾਮਲਾ ਗੁਰਦਾਸਪੁਰ ਦਾ ਹੈ ਜਿੱਥੇ ਸਬਜ਼ੀ ਮੰਡੀ ਦਾ ਆੜ੍ਹਤੀ ਮੁਕੇਸ਼ ਮਹਾਜਨ ਚਾਈਨਾ ਡੋਰ ਨਾਲ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਅਤੇ ਡਾਕਟਰਾਂ ਦੀ ਟੀਮ ਨੇ ਕਰੀਬਨ 1 ਘੰਟੇ ਦੀ ਜੱਦੋ ਜਹਿਦ ਤੋਂ ਬਾਅਦ ਗਲੇ ਦੇ ਤੀਰ ਟਾਂਕੇ ਲਗਾ ਕੇ ਉਸ ਦੀ ਜਾਨ ਬਚਾਈ। ਬਾਜ਼ਾਰ ਜਾਂਦੇ ਪਏ ਸੀ ਮੋਟਰਸਾਈਕਲ ਤੇ, ਡੋਰ ਆ ਗਈ ਤੇ ਪਿੱਛੇ ਇਹਨਾਂ ਦੀ ਬੇਟੀ ਵੀ ਬੈਠੀ ਹੋਈ ਸੀ। ਡੋਰ ਇਕਦਮ ਕੱਟਦੀ ਕੱਟਦੀ ਇਹਨਾਂ ਹੱਥ ਨਾਲ ਇਸ ਤਰ੍ਹਾਂ ਕੀਤਾ, ਹੱਥ ਵੀ ਕੱਟਿਆ ਗਿਆ, ਗਰਦਨ 'ਚ ਵੀ ਸਾਰੇ ਫਿਰ ਗਈ। ਪ੍ਰਸ਼ਾਸਨ ਨੇ ਇਹਨੂੰ ਰੋਕਦਾ ਨਹੀਂ ਪਿਆ, ਇੱਕ ਪਾਸੇ ਰੋਕ ਲਾਈ ਦੀ ਹੈ, ਇੱਕ ਪਾਸੇ ਫਿਰ ਵੇਚੀ ਜਾਂਦੇ ਨੇ। ਇਹਦੇ ਨਾਲ ਕਿੰਨਾ ਨੁਕਸਾਨ ਹੁੰਦਾ ਪਿਆ। ਸਾਡੀ ਇਹੀ ਮੰਗ ਹੈ ਕਿ ਇਹਨੂੰ ਬੰਦ ਕੀਤਾ ਜਾਏ ਚਾਈਨਾ ਡੋਰ 'ਚ। ਬੜੌਦਾ ਬੈਂਕ ਦੇ ਸਾਹਮਣੇ ਕਿੱਥੇ ਡੋਰ ਫਿਰੀ ਹੈ, ਕਿੰਨੇ ਟਾਂਕੇ ਲੱਗੇ ਨੇ? ਇਹਨਾਂ ਦੇ 33 ਟਾਂਕੇ ਲੱਗੇ ਨੇ, ਉਂਗਲੀ 'ਤੇ ਵੀ 5 ਟਾਂਕੇ ਲੱਗੇ ਨੇ। ਯਾਨੀ ਕਿ ਚਾਈਨਾ ਡੋਰ ਨੇ ਇੰਨਾ ਕੁ ਜ਼ਬਰਦਸਤ ਹਮਲੇ ਵਾਲਾ ਹਿਸਾਬ ਹੋਇਆ ਵਾ ਕਿ ਆਪਣੀ ਜਾਨ ਤੋਂ ਬਚੇ ਆ ਬੜੀ ਮੁਸ਼ਕਿਲ ਨਾਲ। ਡਾਕਟਰ ਨੇ ਬਹੁਤ ਕੋਸ਼ਿਸ਼ ਦੇ ਨਾਲ ਇਹਨਾਂ ਦਾ ਬਲੱਡ ਬੰਦ ਕੀਤਾ ਅਤੇ ਆਪਣਾ ਇਹੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਨੇ ਆ ਕਿ ਇਹ ਜਿਹੜੀ ਚਾਈਨਾ ਡੋਰ ਬਾਜ਼ਾਰਾਂ 'ਚ ਵਿਕਣ ਡਈ ਆ, ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, ਇਹਨਾਂ 'ਤੇ ਨੱਥ ਪਾਈ ਜਾਏ। ਬਾਕੀ ਸਾਡੇ ਆਪਣਾ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇਹੀ ਅਰਜ਼ ਕਰਾਂਗੇ ਕਿ ਤੁਸੀਂ ਆਪਣੀਆਂ ਟੀਮਾਂ ਬਣਾ ਕੇ ਇਹਨਾਂ ਨੂੰ ਨੱਥ ਪਾਓ ਜ਼ਰਾ ਕੁ। ਗੁਰਦਾਸਪੁਰ ਤੋਂ ਰਸ਼ਪਾਲ ਬਿੱਟੂ ਦੀ ਰਿਪੋਰਟ, ਚੈਨਲ 2।